दुल्हा कौन है? साडियां अणखां दा नायक है। तो जे ये गल लूं कंडे नहीं खड़े करती, इनू लाइक ना करो, इनू शेयर ना करो। जे चंगी चीज़ पसंद आती है फिर ही इस पर कमेंट करो, क्योंकि असी लाइक शेयर वाले नहीं, असी कुछ होर हाँ। अज के जेडे सरदार नायब सिंह जी, सुखदेव सिंह, सुखनायब सिंह जी सिद्धू साहब आए हैं, हुण इन्हां वास्ते असी दुल्हा पट्टी वह पेश कर लगे हाँ। दुल्हा पट्टी उस वेले दा जी, जदों दुल्हे नूं फड़न वास्ते अकबर बादशाह ने फौजां भेजतियां। दुल्हा जां तां अकबर बादशाह जिहड़ी राजधानी या दिल्ली या लाहौर, इधर दे लोकां दे दुख जदों सुनने होंदे तां लाहौर आ के इत्थे बहिंदे होंदे। लाहौर दे लोकां ने जदों पता लग्गिया बई अकबर बादशाह जी इत्थे पहुँचे हुए ने, लै के जैलदार, लंबड़दार, लै के पग्गां, लै के बकरे, लै के नजराने, आ के अकबर बादशाह लगे आखन, हजूर सानू तां ये जिहड़ा फरीद ये भी औलाद है, उन्हूं कहिंदे ने दुल्हा, साडा जिउणा औखा कर दित्ता। उस वेले सुन के अकबर बादशाह अपनी फौज नूं हुक्म दिंदा है बई दुल्हे नूं फड़ के लियाओ, जिहड़ा फड़ के लियाऊगा मेरे ते मूँह मंगिया इनाम लवे। उस वेले एक मिर्जा निजामदीन 500 फौज नूं नाल लै के मिर्जे निजामदीन दुल्हे नूं फड़न वास्ते जांदे ने भाई।
हाँ जी हाँ बारह तुरियां जा बारह तुरियां भी जा रही बारह सुनिया भी जा रही हैं। असी दुले की पिंडी दे विच सी, पिंडी पट्टियां च जिथों की गल चलती सी। दुला कौन है? साडियां अणखां दा नायक है। तो जे ये गल लूं कंडे नहीं खड़े करती, इनू लाइक ना करो, इनू शेयर ना करो। जे चंगी चीज़ पसंद आती है फिर ही इस पर कमेंट करो, क्योंकि असी लाइक शेयर वाले नहीं, असी कुछ होर हाँ। साडी कोशिश कुछ होर है, सभ्याचार नूं बचाउण दे वास्ते असी यतनशील हाँ। तो ये तीन पीढ़ियां तुहाडे वास्ते कम कर रही, तुहाडे बच्चों वास्ते कम कर रही, तुहाडी अणख बचाउण वास्ते कम कर रही, क्योंकि दुल्ले भट्टी वर्गे बार बार नहीं जमदे, उन्हां दीआं बारां गाउण वाले भी बार बार नहीं जमणे। तो गल करदा मैं अरमान होरां दे नाल। अरमान बई जी, जो कुछ हालात ने दुले भट्टी नूं, मैं जदों भी सुणदा मैथों नहीं बोलिया जाता, मैनूं लगता तुसीं गा के हटे हो सुट तो भी नहीं बोलिया जाता है ना। ये चीज़ा ही इहो जिहियां। तो दूसरे पासे जो कमर्शियल दौर चलता, बड़ियां बड़ियां गड्डियां जां कुछ होर, छोटे घराणियां दे लोक भी लै गए, उन्हां घराणियां दे भी लै गए ना, जिन्हां दा सुर ना संबंध ना ताल नाल वास्ता वो लोगों का। तो कदे कदे ऐ नहीं लग्या कि यार कुछ होर गा लिए, चकमा जा जिहनूं कहिंदे हुंदे, हालांकि सुर तां इह चकमे आ, पर उह जिहा कदे गाउण दा ख्याल नहीं आया। देखो जी, असीं तन मन तों सेवा कर रहे हैं अपने दादा जी दे बचना दे अनुसार। इन्होंने सानू शुरू तो कहा भी पुत्रो, ये लाइन बिल्कुल नहीं छड़नी, ये गायकी नहीं छड़नी। जे कोक स्टूडियो तक भी पहुँचे ने तो इन्होंने उत्थे जाके भी ये थोड़े वाला नहीं सातों गा होना, असी अपना गावे, तुसी अपना जो मर्जी करी जाओ। तो वो ये लक्की लक्की विच भी जुगनी गाई, वो भी जुगनी आप देख लो पुरातना अपना लोक गीत जा चलती आ रही है जी। इस करके साडा ध्यान इहदे विच्चे पूरा लग्गिया होया जी। मैं हुण जिहड़ा कल्ला अपने ये परंपरा नूं संभाल लिया किसे हद तक जी, पर कोशिश कर रहे हां अगे भी इस तरह चलाई जाइए। पर जिहड़ा हुण दा समां, जिहड़े हुण हालात चल रहे ने, थोड़ा जिहा इहने कलाकारां दे दिलां नूं ठेस जरूर पहुँचाई आ, क्योंकि मुख पैसा भी नहीं हुंदा जी। पैसे नाले कलाकारां दा गुजारा चलदा, कम होर कोई नहीं, कलाकारी तो बिना होर कोई कम नहीं। साड़ी आही जमीन, आही जायदाद, यही किता साडा। असी अरे मोगे जिहड़ी सोडे वाली जमीन है ना, मोगे दे मूंह च है, ते जिहड़ी मोगे वाली जमीन हुंदी उस सब कुछ ही हो जांदा। वाह जी वाह, वाह जी वाह। देखो थोड़ी बहुत चंगी गल आ जी, बहुत वधिया गल आ। पर जो अज दे हालात ने, अज दे हालात नूं देखदे होए भी वड्डिया वधिया कलाकार, बहुत वड्डे वड्डे कलाकार गा रहे ने। मैं यही कहिंदा भी वो सभ्याचार, सभ्याचार तां इक साडा आला दुआला सभ्याचार है जी। जदों घोड़ियां दीआं सवारियां हुंदियां सी, बलदां दीआं दे नाल खेती हुंदी सी, वह साडा आला दुआला सी, गल उहनां दी हुंदी सी। अज मशीनी युग आ गया तां वह भी साडा सभ्याचार ही है जी। मैं तां यही कहूँगा, सभ्याचार नूं किसे ने बिगाड़िया नहीं हैगा, ये सभ्याचार नहीं हो सकता। आपां ये कह सकते हैं भी असी पुरातन कला नूं, ट्रडिशनल नूं असी सांभी बैठे हाँ, इहदी सेवा करदे हां, करदे रहांगे।
ਅਸੀਂ ਕੋਸ਼ਿਸ਼ ਜੇ ਕਰਾਂਗੇ ਥੋੜ੍ਹੇ ਜਿਹੇ ਨਾਲ, ਜਿੱਦਾਂ ਆਪਾਂ ਕਹਿ ਦਈਏ ਵੀ ਹੋਰ ਇੰਸਟਰੂਮੈਂਟ ਲਾ ਕੇ ਜਾਂ ਕੁਛ ਹੋਰ, ਤਾਂ ਸਾਡਾ ਰੰਗ ਸ਼ਬਦਾਵਲੀ ਸਾਡੀ ਇਹੀ ਰਹੂਗੀ, ਅਸੀਂ ਲੱਚਰ ਤਾਂ ਬਿਲਕੁਲ ਨਹੀਂ ਗਾਵਾਂਗੇ। ਆਹੀ ਗੱਲ ਦਾ ਮਾਣ ਆ ਬਾਈ ਜੀ। ਅਤੇ ਬਾਪੂ ਜੀ, ਸੱਸੀ ਥਲਾਂ ਵਿੱਚ ਸੜੀ ਲਿਖੇ ਬਹੁਤਿਆਂ ਨੇ ਕਿੱਸੇ, ਅਤੇ ਤੱਤੀ ਉੱਤੇ ਬੈਠਾ ਬੜਾ ਕੁਛ ਆ ਸਾਡੇ ਸਾਹਮਣੇ ਆ ਜਾਂਦਾ ਅਤੇ ਬੜਾ ਕੁਛ ਆ ਜਾਂਦਾ। ਅਤੇ ਸੱਸੀ, ਤੁਹਾਡੀ ਵੀ ਸੱਸੀ ਬਹੁਤ ਮਸ਼ਹੂਰ ਆ, ਸੀ ਸੁਣਾ ਦਿੰਦੇ ਲੋਕ। ਸੱਸੀ ਉਸ ਵੇਲੇ ਦੀ ਆ ਜੀ, ਸਾਡੇ ਸਿੱਧੂ ਸਾਹਿਬ ਜੀ ਇਸ ਗੱਲ 'ਤੇ ਬੜੇ ਖੁਸ਼ ਨੇ, ਜਿਨ੍ਹਾਂ ਨੇ ਸਾਡੇ ਤੋਂ ਪਹਿਲਾਂ ਵੀ ਸੱਸੀ ਸੁਣੀ ਹੈ, ਉਸ ਬਾਰੇ ਸਾਨੂੰ ਫਿਰ ਇਹਨਾਂ ਦਾ ਹੁਕਮਨਾਮਾ ਹੋਇਆ, ਅਸੀਂ ਹਾਜ਼ਰ ਹੈ। ਜਦੋਂ ਸੱਸੀ ਨੇ ਤਸਵੀਰ ਲੱਗੀ ਹੋਈ ਹੈ ਪੁੰਨੂ ਦੀ, ਤਸਵੀਰ ਦੇ ਉੱਤੇ ਆਸ਼ਕ ਹੋ ਗਈ, ਉਹ ਪੁਲ ਦਾ ਠੇਕਾ ਲੈ ਲਿਆ ਜਿਹੜੇ ਪੁਲ ਦੇ ਉੱਤੇ ਉਹਦੀ ਤਸਵੀਰ ਲੱਗੀ ਸੀ। ਜਿਹੜਾ ਵੀ ਕੋਈ ਉੱਥੇ ਨੂੰ ਲੰਘਦਾ ਉਹਨੂੰ ਪੁੱਛਦੀ ਵੀ ਇਹ ਤਸਵੀਰ ਵਾਲੇ ਨੂੰ ਜਾਣਦੇ ਹੋ ਨਹੀਂ, ਤਾਂ ਇੱਕ ਦਿਨ ਰੱਬ ਨੇ ਸਬੱਬ ਐਸਾ ਮਿਲਾਇਆ, 35 ਬਲੋਚ ਜੋ ਅਲੀ ਹੋਤ ਦੇ ਨੌਕਰ ਸੀ ਉਹ ਉੱਥੇ ਨੂੰ ਲੰਘਣ ਲੱਗੇ, ਉਹਨਾਂ ਨੂੰ ਇਕੱਲੇ ਇਕੱਲੇ ਨੂੰ ਲਿਜਾ ਕੇ ਪੁੱਛਿਆ ਇਹ ਫੋਟੋ ਵਾਲੇ ਨੂੰ ਸਿਆਣਦੇ ਹੋ ਨਹੀਂ। ਫਿਰ ਜਿਹੜਾ ਅਮਰੂ ਸੀ ਉਹ ਆਪਣੇ 35 ਦਾ ਲਾਣੇਦਾਰ ਸੀ, ਜਥੇਦਾਰ ਸੀ, ਉਹ ਕਹਿਣ ਲੱਗਿਆ ਇਹ ਤਾਂ ਸਾਡੇ ਅਲੀ ਹੋਤ ਬਾਦਸ਼ਾਹ ਦੇ ਪੁੱਤਰ ਦੀ ਫੋਟੋ ਹੈ ਜਿਹਨੂੰ ਪੁੰਨੂ ਕਹਿੰਦੇ ਨੇ, ਕਹਿੰਦੀ ਜਾਣਦੇ ਹੋ? ਕਹਿੰਦਾ ਹਾਂ। ਉਹਨੇ ਆਪਣੇ ਨੌਕਰਾਂ ਨੂੰ ਹੁਕਮ ਦਿੱਤਾ ਸੱਸੀ ਨੇ, ਕਹਿੰਦੀ ਕਿੰਨੇ ਜਾਣੇ ਹੋ? ਕਹਿੰਦਾ 35 ਹੈ। ਕਹਿੰਦੀ 35 ਨੂੰ ਕੈਦ ਕਰ ਲਓ, ਅੜਾਓ ਇਹਨਾਂ ਨੂੰ ਜੇਲ੍ਹਖਾਨੇ ਦੇ ਵਿੱਚ। ਉਹ ਕਹਿੰਦੇ ਬੀਬੀ ਸਾਨੂੰ ਕਾਹਤੋਂ ਕੈਦ ਕਰਿਆ ਤੈਂ? ਕਹਿੰਦੀ ਤੁਹਾਨੂੰ ਕੈਦ ਤਾਂ ਕਰਿਆ ਜਿਹੜਾ ਆਹ ਫੋਟੋ ਵਾਲਾ ਹੈ ਜਿਹਨੂੰ ਕਹਿੰਦਾ ਸਾਡੇ ਬਾਦਸ਼ਾਹ ਦਾ ਲੜਕਾ ਹੈ, ਇਹਨੂੰ ਮਿਲਾਓ। ਕਹਿੰਦਾ ਸਾਨੂੰ 35 ਨੂੰ ਕੈਦ ਕਰੀ ਬੈਠਿਆਂ ਉਹਨੂੰ ਜਾ ਕੇ ਕੌਣ ਦੱਸੂਗਾ? ਸਾਨੂੰ ਛੱਡ ਤਾਂ ਅਸੀਂ ਜਾ ਕੇ ਉਹਨੂੰ ਦੱਸੀਏ, ਫਿਰ ਤੇਰਾ ਮੇਲਾ ਕਰਾਵਾਂਗੇ। ਜਾ ਕੇ ਪੁੰਨੂ ਜਿਹੜਾ ਸੀਗਾ ਉਹ ਆਪਣੀ ਐਸ਼ ਦੇ ਵਿੱਚ, ਆਪਣੀ ਮੌਜ ਦੇ ਵਿੱਚ, ਜਿਵੇਂ ਕਿ ਜਿਹਨੂੰ ਇੱਥੇ ਖੁਸ਼ੀ ਹੈ ਉਹਦੇ ਵਾਸਤੇ ਬਿਹਸਤੇ, ਇੱਥੇ ਉਹਦੇ ਵਾਸਤੇ ਸੁਰ ਗਿਆ, ਇੱਥੇ ਉਹ ਰਾਜਾਂ ਦਾ ਪੁੱਤਰ ਸੀ, ਇੱਕ ਬਹੁਤ ਮੌਜਾਂ ਕਰਦਾ, ਬੁੱਲੇ ਲੁੱਟਦਾ, ਉਹਨੂੰ ਜਾ ਕੇ ਜਦੋਂ ਅਮਰੂ ਨੇ ਦੱਸਿਆ, ਕਹਿਣ ਲੱਗਿਆ ਉਹ ਪੁੰਨੂਆ ਸਹਿਜਾਦਾ ਤੇਰੇ ਕਰਕੇ ਸਾਨੂੰ 35 ਨੂੰ ਕੈਦ ਕਰ ਲਿਆ, 2 ਨੂੰ ਛੱਡਿਆ ਸਾਨੂੰ, ਇਹੋ ਜਿਹੀ ਸੋਹਣੀ ਲੜਕੀ ਹੈ ਜਿਹੜੀ ਤੇਰੀ ਫੋਟੋ ਉੱਤੇ ਆਸ਼ਕ ਹੋ ਗਈ। ਕਹਿਣ ਲੱਗਾ ਫਿਰ ਚਲੋ ਫਿਰ ਦੇਖਦੇ ਹਾਂ। ਲਓ ਜੀ, ਪੁੰਨੂ ਨੂੰ ਬੋਤੇ ਦੇ ਉੱਤੇ ਬਿਠਾ ਲਿਆ, ਲੈ ਕੇ ਨੌਕਰ ਤੁਰੇ ਆ ਰਹੇ ਨੇ, ਤਾਂ ਇੱਧਰ ਸੱਸੀ ਨੂੰ ਵੀ ਪਤਾ ਲੱਗਿਆ ਬਈ ਅੱਜ ਮੇਰਾ ਮੇਰੇ ਯਾਰ ਨਾਲ ਮੇਲ ਹੋਣਾ, ਅੱਜ ਮੇਰੇ ਦਿਲਦਾਰ ਨਾਲ ਮੇਲ ਹੋਣਾ। ਉਸ ਵੇਲੇ ਦੇ ਸੀਨ ਨੂੰ ਸੁਣੋ, ਜਿਵੇਂ ਜਿਵੇਂ ਸੱਸੀ ਅਤੇ ਪੁੰਨੂ ਦਾ ਪਹਿਲਾਂ ਇਹ ਇਉਂ ਮੇਲ ਹੁੰਦਾ ਬਾਈ।
ਰੋੜੀ ਡਿਕਾਇਆ ਸਾਂ ਰੱਬ ਨੇ ਬਜਾਈਆਂ ਸੋਹਣੀ ਫੁੱਲਾਂ ਵਾਲੀ ਸੱਸੀ ਨੇ ਸੋਹਣੀ ਫੁੱਲਾਂ ਵਾਲੀ ਤਰੰਗ ਲਾਵੇ ਕਿਉੜਾ ਸੋ ਸਗਨ ਮਨਾ ਕੇ ਸਿੰਦੇ ਦਰਬਰ ਨੂੰ ਸੋ ਸੋ ਸਗਨ ਮਨਾ ਕੇ ਸਿੰਦੇ ਬਾਦਸ਼ਾਹ ਲੱਗ ਆਖਣ ਜਾਓ ਹੈ ਮੇਰੇ ਪੁੱਤ ਨੂੰ ਲੈ ਕੇ ਆਓ ਕਿੱਥੇ ਲੈ ਗਏ ਹੁਣ ਪੁੰਨੂ ਨੂੰ ਲਿਜਾਣ ਵਾਸਤੇ ਸੱਸੀ ਦੇ ਕੋਲੋਂ ਕਿਹੜਾ ਢੰਗ ਵਰਤਦੇ ਨੇ ਜੀ ਲੈਣ ਪੁੰਨੂ ਨੂੰ ਬਲੋਚ ਆ ਗਏ ਰਾਜੋ ਦੀਦਾਰ ਕਰ ਲਿਆ ਸੱਸੀ ਓ ਪੁੰਨੂ ਨੂੰ ਸ਼ਰਾਬ ਬਲੋਚਾਣੇ ਸੱਸੀ ਪੁੰਨੂ ਨੂੰ ਸ਼ਰਾਬ ਬਲੋਚਾਣੇ ਦੋਵੇਂ ਕਰ ਲਏ ਨੇ ਬੱਚਾ ਬਹੋਸ਼ੀ ਵੇ ਫਿਰ ਪੁੰਨੂ ਲੱਦ ਲਿਆ ਡਾਚੀ ਤੇ ਬੱਚਾ ਬਹੋਸ਼ੀ ਦੇ ਪੁੰਨੂ ਲੱਦ ਲਿਆ ਡਾਚੀ ਬਲਤਾ ਕੇ ਜਮਵੇ ਵਰ ਕਰਕੇ ਨੇ ਚੜਾਈਆਂ ਹੋਣ ਹਾਰ ਬੰਦਿਆ ਕਦੇ ਨਾ ਮਿਟਦੀ ਹੋਣ ਹਾਰ ਬੰਦਿਆ ਕਦੇ ਨਾ ਮਿਟਦੀ ਮੈਂ ਲਿਖ ਲਈ ਉਹ ਲਿਖਤਾ ਜਾਣਨਾ ਮਟਾਈਆਂ ਤੇਰੀ ਦਾਰੂ ਨੇ ਕਿਵੀ ਕੀਤੀ ਵੇ ਮੇਰੀ ਕੁੱਟੀ ਕੁੱਟੀ ਰੱਜ ਪੀਤੀ ਫਿਰਾ ਚੁੱਪ ਕੀਤੀ ਜੂੜੀਆਂ ਬਣਿਆ ਜੂੜੀਆਂ ਜਾ ਰਿਹਾ ਹੱਕਾ ਮਾਰਾ ਜਿੰਦਨਾ ਬਦਵੀ ਵੇ ਬਣ ਜਾ ਰਿਹਾ ਇਹ ਸੀ ਸੱਸੀ ਅਤੇ ਸੱਸੀ ਸੁਣਨੀ ਵੀ ਔਖੀ ਹੈ ਸੁਣਾਉਣੀ ਵੀ ਔਖੀ ਹੈ ਅਤੇ ਲੱਗਦੀ ਗੱਲ ਹੈ ਜਦੋਂ ਸੱਸੀ ਤੋਂ ਗਾਹਾਂ ਜਾਂਦੇ ਹਾਂ ਫਿਰ ਮਿਰਜ਼ਾ ਕਿਉਂਕਿ ਜਦੋਂ ਕੋਈ ਵੀ ਅਖਾੜੇ ਦਾ ਮੋਢੀ ਜਾਂ ਅਖਾੜੇ ਦਾ ਪੂਰਾ ਰੰਗ ਜਦੋਂ ਤੁਸੀਂ ਦੇਖਦੇ ਹੋ ਤਾਂ ਫਿਰ ਮਿਰਜ਼ੇ ਦੇ ਨਾਲ ਕਿਤੇ ਨਾ ਕਿਤੇ ਗੱਲ ਜੁੜ ਜਾਂਦੀ ਹੈ ਅਤੇ ਅੱਜ ਦੇ ਪ੍ਰੋਗਰਾਮ ਦੀ ਆਪਾਂ ਇੱਕ ਹੋਰ ਪੇਸ਼ਕਸ਼ ਜਾਂ ਇੱਕ ਹੋਰ ਰੰਗਤ ਜਿੰਨਾ ਚਿਰ ਸੁਰ ਸਾਜ਼ ਸੁਰ ਹੁੰਦੇ ਨੇ ਉਹਨਾਂ ਚਿਰ ਆਪਾਂ ਅਗਲੀ ਗੱਲ ਦੇ ਉੱਤੇ ਚੱਲਦੇ ਹਾਂ ਉਹ ਕਹਿੰਦੇ ਹੁੰਦੇ ਨਾ ਕਿ ਸਾਜ਼ ਅਣਜਾਣਾ ਕੋਲੋਂ ਸੁਰ ਵੀ ਤਾਂ ਹੁੰਦਾ ਨਹੀਂ ਬਹੁਤੇ ਕਾਹਲੇ ਬੰਦਿਆਂ ਨਾਲ ਤੁਰ ਵੀ ਤਾਂ ਹੁੰਦਾ ਨਹੀਂ ਅਸੀਂ ਮੱਠਾ ਮੱਠਾ ਤੁਰਦੇ ਹਾਂ ਪਰ ਵੱਧ ਅੱਗੇ ਨੂੰ ਰਹੇ ਹਾਂ ਤੁਹਾਡੇ ਤੱਕ ਤੁਹਾਡੇ
ਵਾਸਤੇ ਕੁਛ ਨਾ ਕੁਛ ਇਹੋ ਜਿਹਾ ਲਿਆ ਰਹੇ ਹਾਂ ਜਿਹੜਾ ਸਾਡੇ ਵਿਰਸੇ ਨਾਲ ਜੁੜਿਆ, ਸਾਡੀ ਵਿਰਾਸਤ ਨਾਲ ਜੁੜਿਆ, ਜਿਹੜਾ ਬਚ ਨਹੀਂ ਰਿਹਾ ਸੰਭਾਲਣ ਦੇ ਯਤਨ ਨੇ। ਅਤੇ ਅੱਜ ਤਿੰਨ ਪੀੜ੍ਹੀਆਂ ਸਾਡੇ ਕੋਲ ਖੜ੍ਹੀਆਂ ਨੇ, ਚੌਥੀ ਪੀੜ੍ਹੀ ਹਜੇ ਤਿਆਰ ਹੋਣ ਵਾਲੀ ਹੈ, ਔਰ ਉਹ ਵੀ ਮੈਨੂੰ ਲੱਗਦਾ ਕਿ ਮੌਕਾ ਇਹੋ ਜਿਹਾ ਆਊਗਾ ਕਿ ਚਾਰ ਪੀੜ੍ਹੀਆਂ ਦੀ ਗੱਲ ਵੀ ਅਸੀਂ ਇੱਥੇ ਹੀ ਕਰਾਂਗੇ ਦੇਸ ਰਾਜ ਲਚਕਾਣੀ ਸਾਹਿਬ ਦੇ ਟੱਬਰ ਟੀਰ ਦੇ ਨਾਲ। ਅੱਜ ਅਗਲੀ ਗੱਲ ਸੁਣਦੇ ਹਾਂ ਲਚਕਾਣੀ ਸਾਹਿਬ ਮਿਰਜ਼ਾ, ਬਿਲਕੁਲ ਉਹਦੀ ਵੀ ਗੱਲ ਆਪਾਂ ਕਰ ਲਈ। ਮਿਰਜ਼ੇ ਦੀ ਉਸ ਵੇਲੇ ਦੀ ਗਾਥਾ ਲੱਗੀ ਹੈ ਜੀ ਗਾਉਣ। ਮਿਰਜ਼ਾ ਜੱਟ ਅਤੇ ਰਾਂਝਾ ਜੱਟ, ਇਹਨਾਂ ਦੀ ਜੇ ਗੱਲ ਕਰੀਏ, ਇਹਨਾਂ ਨੇ ਆਪਣੀ ਜੀਵਨੀ ਦੇ ਵਿੱਚ ਇਸ਼ਕ ਕਮਾਇਆ, ਸੱਚਾ ਇਸ਼ਕ ਕਮਾਇਆ, ਜਿਨ੍ਹਾਂ ਨੇ ਜ਼ਿੰਦਗੀ ਲੇਖੇ ਲਾ ਦਿੱਤੀ, ਜਿਨ੍ਹਾਂ ਨੂੰ ਅਮਰ ਪਦਵੀ ਦੇ ਮਾਲਕ ਕਿਹਾ ਗਿਆ। ਜਿਵੇਂ ਦਾਨਾਬਾਦ ਦੇ ਵਿੱਚ ਝੰਗ ਸ਼ਿਆਲਾਂ ਦੇ ਵਿੱਚ ਮਿਰਜ਼ੇ ਜੱਟ ਦੀਆਂ, ਅੱਜ ਮਿਰਜ਼ੇ ਜੱਟ ਦੀ ਜਿੱਥੇ ਤੁਰਬਤ ਬਣੀ ਵੀ ਹੈ, ਜਿੱਥੇ ਉਹਦੀ ਬੱਕੀ ਦੀ ਤੁਰਬਤ ਬਣੀ ਵੀ ਹੈ, ਜਿੱਥੇ ਸਾਹਿਬਾਂ ਦੀ ਤੁਰਬਤ ਬਣੀ ਵੀ ਹੈ, ਉਸ ਥਾਂ ਮੇਲੇ ਲੱਗਦੇ ਨੇ। ਭਾਵੇਂ ਮਿਰਜ਼ੇ ਨੂੰ ਆਸ਼ਕਾਂ 'ਚ ਕਿਹਾ ਗਿਆ, ਪਰ ਫਿਰ ਵੀ ਅੱਜ ਉਹਦਾ ਜਿਹੜਾ ਘਰਾਣਾ ਹੈ, ਉਹਦੇ ਜਿਹੜੇ ਖਾਨਦਾਨ ਨੇ, ਉਹਨੂੰ ਬਾਬਾ ਜੀ ਮਿਰਜ਼ਾ ਕਹਿ ਕੇ ਬੁਲਾਉਂਦੇ ਨੇ। ਸਾਡੇ ਵੀਰੋ ਸਰੋਤਿਓ, ਅਸੀਂ ਪੇਸ਼ ਕਰਨ ਲੱਗੇ ਹਾਂ ਮਿਰਜ਼ਾ ਅਤੇ ਸਾਹਿਬਾਂ। ਇਹ ਮਿਰਜ਼ਾ ਸਾਹਿਬਾਂ ਇੱਕ ਅਮਰ ਪਦਵੀ ਦੇ ਮਾਲਕ ਨੇ, ਜਿਨ੍ਹਾਂ ਨੂੰ ਪਿੱਛਾਂ ਵੀ ਦੁਨੀਆ ਗਾਉਂਦੀ ਆ ਅਤੇ ਅੱਗੇ ਨੂੰ ਵੀ ਗਾਉਂਦੀ ਰਹੂਗੀ। ਅਸੀਂ ਲਚਕਾਣੀ ਵਾਲੇ ਮਿਰਜ਼ਾ ਉਹ ਗਾਉਣ ਲੱਗਿਆਂ ਜਿਹੜਾ ਸਾਡਾ ਲੋਕ ਤੱਤ, ਜਿਵੇਂ ਮਿਰਜ਼ੇ ਦੀ ਗਾਥਾ ਹੈ, ਇਹਦੇ ਵਿੱਚ ਸਾਡੇ ਜੀਵਨ ਦੀਆਂ ਕੁਝ ਗੱਲਾਂ ਨੇ। ਆਓ ਸੁਣੋ, ਉਸ ਵੇਲੇ ਦੀ ਗੱਲ ਹੈ ਜਦੋਂ ਮਿਰਜ਼ੇ ਜੱਟ ਨੂੰ ਸਾਹਿਬਾਂ ਕਹਿਣ ਲੱਗਿਆ, ਜੱਟਾ ਇਹ ਜੰਡ ਦੇ ਥੱਲੇ ਬੈਠਾ ਹੈ, ਚੱਲ ਮੈਨੂੰ ਵੀ ਆਪਣਾ ਪਿੰਡ ਦਿਖਾ ਦੇ, ਮੈਂ ਵੀ ਘੋੜੀਆਂ ਗਵਾ ਲਵਾਂ, ਦੇਹੜੀਆਂ 'ਤੇ ਤੇਲ ਚਵਾ ਲਵਾਂ, ਬਹੁਟੀ ਕਹਾ ਲਵਾਂ। ਜੱਟ ਕਹਿਣ ਲੱਗਿਆ, ਸਾਹਿਬਾਂ ਦਾਨਾਬਾਦ ਕੋਈ ਦੂਰ ਨਹੀਂ ਹੋਣ ਲੱਗਿਆ, ਇਹ ਸੋਹਣੇ ਜੰਡ ਦੀਆਂ ਚੌਂਕੀਆਂ ਭਰ ਲੈ, ਇੱਥੇ ਰੋਜ਼ ਰੋਜ਼ ਮੁੜ ਕੇ ਫਿਰ ਨਹੀਂ ਆਉਣਾ। ਉਸ ਵੇਲੇ ਜਿਵੇਂ ਜਿਵੇਂ ਮਿਰਜ਼ਾ ਜੱਟ ਸਾਹਿਬਾਂ ਨਾਲ ਕੁਝ ਗੱਲਾਂ ਕਰਦਾ, ਲਚਕਾਣੀ ਵਾਲੇ ਗਾ ਕੇ ਬੁਲਾਏ, ਇਹ ਦੱਸਦੇ ਨੇ ਬਾਈ ਕਿ ਅਸੀਂ ਸਰਬੰਸ ਸਿੰਘ ਟਮਾਣਾ ਜੀ ਦੇ ਲੰਘ ਪਿੰਡ ਦੇ ਵਿੱਚ ਆਹ ਸਾਰਾ ਪ੍ਰੋਗਰਾਮ ਜਿਹੜਾ ਸਾਡੇ ਸੁਖਨੈਬ ਸਿੰਘ ਜੀ ਸਿੱਧੂ ਸਾਹਿਬ ਇਹਨਾਂ ਦੀ ਕਿਰਪਾ ਅਸੀਂ ਤੁਹਾਡੇ ਕੋਲ ਪਹੁੰਚਾ ਰਹੇ ਹਾਂ। ਸੁਣੋ, ਮਰ ਗਿਆ ਜਨਾਬ ਗੱਭਰੂ, ਜਗ ਜੀ ਰੋਂਦੇ,
ਜਿਨ੍ਹਾਂ ਦੇ ਹਾਣ ਦੇ ਭਾਈ ਮਰ ਗਏ ਜਿਨ੍ਹਾਂ ਦੇ ਹਾਣ ਦੇ ਬਿੰਜਲਿਆ ਸੂ ਪਿਆਰ ਰੋਜ਼ ਸ਼ਰਾਬੀਆ ਭਾਈ ਮਰ ਗਏ ਜਿਨ੍ਹਾਂ ਦੇ ਹਾਣ ਦੇ ਲੋਕੋ ਮਿਹਰਬਾਨੀ ਜੀ, ਧੰਨਵਾਦ। ਸ਼ਬਦ ਤਾਂ ਕੋਈ ਹੈ ਨਹੀਂ ਅਤੇ ਸ਼ਬਦਾਂ ਤੋਂ ਬਿਨਾਂ ਤੁਹਾਡੀ ਗੱਲ ਵੀ ਨਹੀਂ ਹੋਣੀ। ਇਹ ਉਹ ਸ਼ਬਦ ਨੇ ਜਿਹੜੇ ਰੂਹ ਤੱਕ ਉਤਰਦੇ ਨੇ ਅਤੇ ਕਈ ਵਾਰੀ ਸ਼ਬਦ ਕਹਿਣ ਦੀ ਲੋੜ ਨਹੀਂ ਹੁੰਦੀ, ਸੁਰ ਦੇ ਨਾਲ ਹੀ ਸਾਰਾ ਕੁਛ ਹੋ ਜਾਂਦਾ। ਅਤੇ ਇਹ ਸੁਰ ਰੂਹ ਤੱਕ ਵੀ ਉਤਰਨਗੇ, ਸਕੂਨ ਵੀ ਬਖਸ਼ਣਗੇ। ਬਹੁਤ ਧੰਨਵਾਦ। ਸਾਡੇ ਸਾਹਿਬ ਅੱਜ ਦੇ ਜੋ ਸਾਡੇ ਸਾਹਿਬ ਸੁਖਨੈਬ ਸੀ ਸਿੱਧੂ ਸਾਹਿਬ ਸਾਡੇ ਕੋਲ ਪਹੁੰਚੇ, ਪ੍ਰੋਗਰਾਮ ਉਹਨਾਂ ਦੇ ਸਟੂਡੀਓ ਦੇ ਵਿੱਚ ਜਾਂ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਬੋਲੂਗਾ ਅਤੇ ਸਾਰੀ ਦੁਨੀਆ ਦੇ ਵਿੱਚ ਇਹ ਆਵਾਜ਼ਾਂ ਪਹੁੰਚਣਗੀਆਂ। ਸੇਵਾ 'ਚ ਤੁਹਾਡੀ ਸੰਗਤਾਂ ਦੇ ਸਰੋਤਿਆਂ ਦੇ ਅਸੀਂ ਜੋ ਵੀ ਵਚਨ ਬੋਲੇ ਨੇ ਸੋ ਪ੍ਰਵਾਨ ਕਰਨਾ, ਇਸੇ ਤਰ੍ਹਾਂ ਸੇਵਾ ਕਰਦੇ ਰਹੀਏ। ਤੁਹਾਡੇ ਦਰਸ਼ਨਾਂ 'ਚ ਫਿਰ ਹਾਜ਼ਰੀ ਲਾਈਏ, ਗੱਜ ਕੇ ਆਖੀਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।